ਤੁਸੀਂ ਚੁੱਪ ਹਾਂਜੀ ਹਾਂਜੀ ਪਹਿਲੀ ਗੱਲ ਤੇ ਮੇਰਾ ਖਿਆਲ ਹੈ ਕਿ ਜਿਹੜਾ ਟਵੀਟ ਸੀ ਇਹ ਮੁੱਖ ਮੰਤਰੀ ਸਾਹਿਬ ਦਾ ਕੱਲ੍ਹ ਆਇਆ ਸੀ ਅੱਜ ਸਵੇਰੇ ਹੀ ਆਇਆ ਮੇਰਾ ਖਿਆਲ ਕੱਲ੍ਹ ਸ਼ਾਮ ਨੂੰ ਜਿਹੜਾ ਰਾਤ ਨੂੰ ਆਇਆ ਉਹਦੇ 'ਚ ਉਹਨਾਂ ਨੇ ਪਹਿਲਾਂ ਕਿਹਾ ਸੀ ਕਿ ਅਸੀਂ ਅਮੈਂਡਮੈਂਟ ਕਰਨ ਜਾ ਰਹੇ ਹਾਂ ਅਤੇ ਨਾਲ ਹੀ ਇੱਕ ਲਾਸਟ ਲਾਈਨ 'ਚ ਲਿਖਿਆ ਕਿ ਕੱਲ੍ਹ ਇੱਕ ਮਤਾ ਲਿਆਂਦਾ ਜਾਏਗਾ ਪਹਿਲੀ ਗੱਲ ਤਾਂ ਕੱਲ੍ਹ ਤੱਕ ਤੁਹਾਨੂੰ ਇਹਦੇ ਸਾਨੂੰ ਵੇਟ ਕਰਨੀ ਚਾਹੀਦੀ ਹੈ ਕਿ ਉਹਨਾਂ ਦੇ ਮਨ ਦੇ ਵਿੱਚ ਕੀ ਆ ਸਿਰਫ ਇੱਕ ਹੀ ਚੀਜ਼ ਹੈ ਕਿ ਜਿਹੜੇ ਮੁੱਦੇ ਨੇ ਉਹਨਾਂ ਤੋਂ ਲੋਕਾਂ ਦਾ ਧਿਆਨ ਹਟਾਉਣਾ ਚਾਹੁੰਦੇ ਨੇ ਸਭ ਤੋਂ ਵੱਡਾ ਮੁੱਦਾ ਕਟਾਰੂ ਚੱਕ ਉਹ ਕਿੱਥੇ ਆ ਓਪਰੇਸ਼ਨ ਲੋਟਸ ਹੋਇਆ 4 ਦਿਨ ਸੈਸ਼ਨ ਚੱਲਦਾ ਰਿਹਾ ਕਿਸ ਮੰਤਰੀ ਨੂੰ ਕਾਲ ਆਈ ਕਿਸ ਮਿਨਿਸਟਰ ਨੇ BJP ਦੇ ਨੇ ਕੀਤੀ ਕਿਸ MLA ਨੂੰ ਧਮਕੀ ਦਿੱਤੀ ਉਹ ਜਿਹੜੀਆਂ ਚੀਜ਼ਾਂ ਨੇ ਉਹ ਲੋਕਾਂ ਦੇ ਡੋਮੇਨ 'ਚ ਆਉਣੀਆਂ ਚਾਹੀਦੀਆਂ ਨੇ ਇਹ ਚੀਜ਼ਾਂ ਦਾ ਕਰਨ ਦੇ ਬਾਵਜੂਦ ਵੀ ਇਹਨਾਂ ਇੱਕ ਨਵਾਂ ਏਡਿਟ ਚੀਜ਼ ਲੈਂਦੇ ਇਹ ਚੀਜ਼ 2019 ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਸ ਵੇਲੇ 550 ਸਾਲਾਂ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਉਹਦੇ 'ਚ ਮਤਾ ਪਾਸ ਕੀਤਾ ਗਿਆ ਅਕਾਲੀ ਦਲ ਉਹਦਾ ਬਾਈਕਆਊਟ ਕਰਕੇ ਉੱਠਿਆ ਔਰ ਆਮ ਆਦਮੀ ਪਾਰਟੀ ਦੇ ਸਾਰੇ ਤਕਰੀਬਨ MLA ਨੇ ਇਹਦੀ ਪ੍ਰੋੜਤਾ ਕੀਤੀ ਕਿ ਇਹਨੂੰ ਕੀਤਾ ਜਾਏ ਉਸ ਵੇਲੇ ਇਹ ਜਿਹੜਾ ਮਤਾ ਪਾਸ ਕੀਤਾ ਗਿਆ ਵਿਧਾਨ ਸਭਾ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜਿਆ ਗਿਆ ਕਿ ਇਸ ਬਾਦਲਾਂ ਦੀ ਜਿਹੜੀ ਚੈਨਲ ਨੇ ਜਾਂ ਬਾਦਲਾਂ ਦੀ ਮੋਨੋਪਲੀ ਆ ਕਿ ਇੱਕ ਪਰਿਵਾਰ ਨੂੰ ਇੰਨਾ ਬੈਨੀਫਿਟ ਦੇਣਾ ਕਿਉਂਕਿ ਉਹ ਜਿਹੜਾ ਦਰਬਾਰ ਸਾਹਿਬ ਹੈ ਚੌਵਰਨ ਨੂੰ ਕਾ ਸਾਂਝਾ ਸਾਰਿਆਂ ਦੇ ਸਾਂਝੀ ਵਾਸਤਾ ਦਾ ਉਪਦੇਸ਼ ਦਿੰਦਾ ਅਤੇ ਉਹਦੇ 'ਤੇ ਇਹ ਨਾ ਹੋਵੇ ਕਿ ਸਿਰਫ ਇੱਕ ਪਰਿਵਾਰ ਦਾ ਗਲਬਾ ਜਿਹੜਾ ਉਹ ਰੱਖਿਆ ਜਾਏ ਉਹਨਾਂ ਨੇ ਉਹ ਗੱਲ ਨਹੀਂ ਮੰਨੀ ਉਹਦੇ ਬਾਅਦ ਧਾਮੀ ਸਾਹਿਬ ਨੇ ਤਾਂ ਜਾਂ ਹੋਰਨਾਂ ਨੇ ਬਹੁਤ ਵਾਰੀ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਮੈਂ ਵੀ ਸਿੱਖ ਹਾਂ ਮੈਂ ਵੀ ਅੰਮ੍ਰਿਤਧਾਰੀ ਹਾਂ ਪਰ ਕਾਂਗਰਸ ਹੋਣ ਕਰਕੇ ਸਿੱਖ ਨਹੀਂ ਵਧੀਆ ਸਮਝਦੇ ਸਾਨੂੰ ਉਹਦੇ 'ਚ ਮੈਂ ਚੀਜ਼ ਕਹਿਣੀ ਚਾਹੁੰਦਾ ਧਾਮੀ ਸਾਹਿਬ ਤੁਸੀਂ ਕਹਿੰਦੇ ਹੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਨੇ ਉੱਥੋਂ ਜਿਹੜਾ ਹੁਕਮ ਹੁੰਦਾ ਉਹ ਸਾਡੇ ਲਈ ਅਲਾਈ ਹੁਕਮ ਹੈ ਜਥੇਦਾਰ ਸਾਹਿਬ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਸੀ ਕਿ ਆਪਣਾ ਚੈਨਲ ਬਣਾਓ ਆਪਣਾ ਡਿਜੀਟਲ ਕੋਈ ਜਿਵੇਂ ਕਰਨਾ ਯੂਟਿਊਬ 'ਤੇ ਕਰੋ ਅਤੇ ਸਾਰਿਆਂ ਲਈ ਓਪਨ ਹੋਣਾ ਚਾਹੀਦਾ ਅਤੇ ਤੁਸੀਂ ਤਾਂ ਆਪਣੇ ਜਥੇਦਾਰ ਸਾਹਿਬ ਦਾ ਹੁਕਮ ਨਹੀਂ ਮੰਨਿਆ ਅਤੇ ਤੁਸੀਂ ਕੀ ਲੋਕਾਂ ਨੂੰ ਅੱਗੇ ਸਿੱਖਿਆ ਦਿਓਗੇ ਇਹ ਜਿਹੜਾ ਚੀਜ਼ ਹੈ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੇਰੇ ਤੋਂ ਛੋਟੇ ਨੇ ਮੇਰੇ ਭਰਾ ਨੇ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸੁਖਬੀਰ ਸਿੰਘ ਜੀ ਤੁਹਾਡੀਆਂ ਇਹਨਾਂ ਅੜੀਆਂ ਕਰਕੇ ਤੁਹਾਡੀ ਹੋਮੇ ਕਰਕੇ ਤੁਹਾਡਾ ਲਾਲਚ ਕਰਕੇ ਇਹ ਸਿੱਖ ਕੌਮ ਅੱਜ ਇੱਥੇ ਖੜੀ ਆ ਅਤੇ ਅੱਜ ਸਿੱਖੀ ਦੇ ਉੱਤੇ ਗੁਰਬਾਣੀ ਦੇ ਉੱਪਰ ਜਿਹੜੀ ਪੋਲੀਟਿਕਸ ਕਰ ਰਹੇ ਹਾਂ ਇਹ ਬੰਦ ਹੋਣੀ ਚਾਹੀਦੀ ਆ ਅਤੇ ਇਹਨੂੰ ਇੱਕ ਸੱਚਾ ਸੁੱਚਾ ਸਿੱਖ ਹੋਣ ਦੇ ਨਾਤੇ ਅੱਜ ਬਿਲਕੁਲ ਚੀਜ਼ਾਂ ਵਿਡਰੋਅ ਕਰ ਲੈਣੀਆਂ ਚਾਹੀਦੀਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪ ਕਵੇ ਕਿ ਇਹ ਜਿਹੜਾ ਚੈਨਲ ਸਾਰਿਆਂ ਲਈ ਖੋਲ੍ਹ ਦਿੱਤਾ ਜਾਵੇ ਹਰ ਬੰਦਾ ਜਿਹੜਾ ਇਸ ਚੈਨਲ ਤੋਂ ਇਹ ਪ੍ਰਸਾਰਣ ਸੁਣ ਸਕੇ ਸਹਿਮਤ ਮੁੱਖ ਮੰਤਰੀ ਸਾਹਿਬ ਨੇ ਕਿਹਾਗਾ ਕਿ 1925 ਵਾਲਾ ਐਕਟ ਹੈ ਉਹਨੂੰ ਅਸੀਂ ਅਮੈਂਡ ਕਰ ਰਹੇ ਹਾਂ ਉਹਦੇ ਵਿੱਚ ਇੱਕ ਧਾਰਾ ਨਵੀਂ ਜੋੜ ਰਹੇ ਹਾਂ ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਸਾਹਿਬ ਨੇ ਸਪਲੇਨ ਮਨਪ੍ਰੀਤ ਦਨਪ੍ਰੀਤ ਜਿੱਥੋਂ ਤੱਕ ਮੈਂ ਦੇਖਿਆ ਜਾਂ ਪੜਿਆ ਕਿਉਂਕਿ ਉਦੋਂ ਜਿਸ ਵੇਲੇ ਸਾਡੀ 2019 'ਚ ਕੈਬਨਿਟ ਦੀ ਮੀਟਿੰਗ ਹੋਈ ਕਿ ਉਦੋਂ ਸਾਡਾ ਵੀ ਬੜਾ ਮਨ ਸੀ ਕਿ ਇਹਨਾਂ ਕੋਲ ਵਿਡਰੋਅ ਕਰਕੇ ਇਹਨਾਂ ਕੋਲ ਸਭ ਕੁਝ ਬੰਦਾ ਸੀ ਫੁਲਕਾ ਸਾਹਿਬ ਨਾਲ ਵੀ ਉਦੋਂ ਉਹਨਾਂ ਕੋਲ ਵੀ ਲਈ ਸੀ ਪਤਾ ਨਹੀਂ ਅੱਜ ਉਹ ਕੀ ਦੇ ਰਹੇ ਨੇ ਇਹਦੇ ਬਾਰੇ ਮੈਨੂੰ ਨਹੀਂ ਪਤਾ ਅਸੀਂ ਵਕੀਲ ਵੀ ਬੁਲਾਏ ਉਸ ਵੇਲੇ ਦੇ ਵੱਖ ਵੱਖ ਜਿਹੜੇ ਸਿੱਖ ਬੁੱਧੀਜੀਵੀ ਉਹਨਾਂ ਨੂੰ ਵੀ ਬੁਲਾਇਆ ਕਿ ਇਹਦੇ 'ਤੇ ਕੀ ਕੀਤਾ ਜਾ ਸਕਦਾ ਉਹਨਾਂ ਨੇ ਕਿਹਾ ਕਿ 1921 ਦੇ ਵਿੱਚ ਜਿਸ ਵੇਲੇ ਸਾਕਾ ਹੋਇਆ ਨਨਕਾਣਾ ਸਾਹਿਬ ਉਹਦੇ ਬਾਅਦ ਸਾਡੇ ਤੇਜਾ ਪਿੰਡ ਆ ਫਤਿਹਗੜ੍ਹ ਚੂੜੀਆਂ ਹਲਕੇ 'ਚ ਉੱਥੇ ਦਾ ਚਾਬੀਆਂ ਦਾ ਮੋਰਚਾ ਲੱਗਾ ਗੁਰੂ ਕੇ ਬਾਗ ਦਾ ਲੱਗਾ ਰਮਦਾਸ ਵਾਲੇ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਸਾਹਿਬ ਦਾ ਮੋਰਚਾ ਲੱਗਾ ਜੈਤੋ ਦਾ ਮੋਰਚਾ ਲੱਗਾ ਉਹਦੇ ਬਾਅਦ ਮਜਬੂਰੀ 'ਚ ਅੰਗਰੇਜ਼ਾਂ ਨੂੰ 1925 'ਚ ਗੁਰਦੁਆਰਾ ਐਕਟ ਬਣਾਇਆ ਗਿਆ ਉਸ ਵੇਲੇ ਨਾ ਤਾਂ ਕੋਈ ਚੈਨਲ ਸੀਗੇ ਨਾ ਰੇਡੀਓ ਸੀਗੇ ਉਹਦੇ ਬਾਰੇ ਉਸ ਵੇਲੇ ਕੋਈ ਨਹੀਂ 1966 ਦੇ ਵਿੱਚ ਬਾਅਦ 1952 ਦੇ ਵਿੱਚ ਮਾਸਟਰ ਤਾਰਾ ਸਿੰਘ ਔਰ ਜਵਾਹਰ ਲਾਲ ਨਹਿਰੂ ਦਾ ਇੱਕ ਸਮਝੌਤਾ ਹੋਇਆ ਸੀ ਕਿ ਜਿਹੜੀ ਚੀਜ਼ ਵੀ ਹੋਏਗੀ ਛੱਡ ਤਾਂ ਮੈਂ ਤੁਹਾਨੂੰ ਇਸ ਕਰਕੇ ਨਾਂ ਲਿਆ ਕਿ ਪੰਜਾਬ ਇੱਕ ਸਟੇਟ ਸੀ ਉਹਦੇ 'ਚ ਸਾਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇਹਦੇ ਅੰਡਰ ਆਉਂਦੀ ਸੀ ਅਤੇ ਉਸ ਵੇਲੇ ਕਿਹਾ ਗਿਆ ਸੀ ਕਿ ਇਹਦੇ ਉੱਤੇ ਜੇ ਕੋਈ ਅਮੈਂਡਮੈਂਟ ਕਰਨੀ ਹੋਏਗੀ ਉਹ ਸਿਰਫ ਅਤੇ ਸਿਰਫ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਹੀ ਆਪਣੀ 2/3 ਮੈਜੋਰਟੀ ਦੇ ਨਾਲ ਜਿਹੜਾ ਜਨਰਲ ਇਜਲਾਸ ਹੋਏਗਾ ਉਹਦੇ ਵਿੱਚ ਉਹ ਪਾਸ ਕਰੇਗੀ ਅਤੇ ਉਹ ਸਿੱਧੀ ਗਵਰਨਮੈਂਟ ਆਫ ਇੰਡੀਆ ਨੂੰ ਜਾਏਗੀ ਕਿਉਂਕਿ ਗੁਰਦੁਆਰਾ ਐਕਟ ਇਹ ਸਟੇਟ ਐਕਟ ਇੰਡੀਆ ਇਹ ਸੈਂਟਰਲ ਐਕਟ ਆ ਉਹ ਜਿਹੜੀ ਆ ਉੱਥੇ ਜਾਏਗੀ ਅਤੇ ਉਹ ਜਿਹੜੀ ਆ ਪਾਰਲੀਮੈਂਟ ਉਹਨੂੰ ਪਾਸ ਕਰੇਗੀ ਸ਼ਹਿਰ ਦੇ ਵਿੱਚ ਇਹ ਜਿਹੜਾ ਕੀਤਾ ਗਿਆ ਕਿ 3 ਸਟੇਟਾਂ ਜਿਹੜੀਆਂ ਨੇ ਉਹ ਇੱਕ ਪਾਸੇ ਨੇ ਪੰਜਾਬ ਹਿਮਾਚਲ ਔਰ ਚੰਡੀਗੜ੍ਹ
हरियाणा बाहर निकल गया, हरियाणे ने उस बेस से अपनी श्रोमणी गुरुद्वारा प्रबंधक कमेटी वक्फ बना ली। इस करके जड़िया ने दो स्टेटा में होने के करके असी बहुता कोई कानून हरियाणे का केस है उसका हवाला दिता है सुप्रीम कोर्ट की जी जजमेंट आई है वो कहते कि अगर असी लैजिस्लेटिव के नाल पूरा का पूरा एक्ट जोड़ा उसको अडोप्ट करते हैं तो फिर स्टेट का बिल्कुल करना चाहिए। वेखो जी जी गुरबाणी है जी ये सारे लिए साड़ी जी है आत्मक खुराक है और मेरा ख्याल है कि पहला भी श्रोमणी गुरुद्वारा प्रबंधक कमेटी ने वो किसी से टैक्स नहीं लाया जी ये विकेगी जी जो प्रसारण होगा बेचा जाएगा वो पहला भी नहीं सी। ये जरूर है कि पी टी सी यू फाइनैशियली मदद जरूर मिली फायदा होया और जी एड्स आदियाँ से वो काफ़ी वध्या वो चीज़ा जी ने बंद होनी चाहिए और जो गुरु का धन हों कभी किसी पछया समर्थन करो अभी तो 2019 तो लगे हाँ पता रंधावा जो बोल रहे हैं अगर अगेंस्ट बोल रहे हैं नहीं कहने जो उदो जो मता लिया तो फिर तिरुपत बाजवा वाला मता चुक लो अमेंड करना चाहिए और देखो ये मर्यादा ये रख सकते हैं पी टी सी वाले यार उत्थे जिहड़े मत्था टेकदे आ उत्थे कल्ला बादल परिवार जांदा उत्थे ही सारे ही जांदे आ ये थोड़ी है कि उत्थों जो बादल परिवार करेगा उहो ही सिक्की जाएगी। मैं यही कह रहा कि बादल परिवार नूं समझ लैना चाहिए कि सिख कौम की मर्यादा लई बादल परिवार नूं अपने आप अंदर छाती मारनी पएगी। वड्डे बादल साहब चले गए ने सुखबीर सिंह जी हुण तुसीं समझ जाओ सिख कौम नूं गुरद्वारा प्रबंधक कमेटी नूं गुरद्वारिआं नूं अपने कंट्रोल च बाहर आउण दिओ जिहड़ियां शहादतां होईआं ने उहनां शहादतां नूं याद रखो।